बिस्मिल्लाहिर्रहमानिर्रहीम अस्सलाम वालेकुम दोस्तों सना अपना मेज़बान उस्मान अली शाह से कि अपने YouTube चैनल रोनक पठवार पर खुश आमदीद आखना दोस्तों जिस तरह से पता है कि सने चैनल पर मुख्तलिफ किस्म दी जड़ियां वीडियो अचनियां जिसने जसा संगी हर चीज ने बारे दसने की कोशिश करने हैं और वीडियो शुरू करने पहले मैं संगी की रिक्वेस्ट करसा कि सना चैनल जरूर सब्सक्राइब करो और वो कैंटीन बटन जरूर प्रेस करो ताकि अचने लिए जड़ी नवी वीडियो है वो ऑटोमेटिक सना नोटिफिकेशन संगी मिली सके आज नी वीडियो है जमीन ने पमाइश ने बारे दोस्तों वीडियो शुरू करने पहले मैं तुम्हें एक एक गल क्लियर करना चाहना कि ये जो पमाइश है जो फॉर्मूला मैं तुम्हें देना पाया इसकी असा इस तू पहले यूट्यूब पर किसी जगह ना तकिया सी और इंशाल्लाह इस फार्मूले के मुताबिक तुम्हें एक इंच जमीन भी जी है वह पमाइश तो बाहर नहीं दे सकनी इस तू पहले जितने फार्मूले भी तके हो सन जमीन ने बहुत ही मुश्किल और पेचीदा यानी कोई बंदा भी अगर किसी ग्रां अंदर जमीन पमाइश करना तो उसकी ग्रां ने किसी स्याने बंदे की जरूरत पैनी और वह जमीन ने इंतजार करना रहना और अगर वो बंदा किसी दूसरे शहर गया तो उसने अच्छे ने इंतजार होना लेकिन इस वीडियो तो बाद तुसा अपनी जितनी बड़ी जमीन होवे और जितने जिला वाली होवे मिशन अगर तुसा ने चार कोने नहीं छे कोने या अठ कोने भी जमीन ने होवन तुसा अपनी पमाइश एग्जैक्ट कर सकने हो तो चलो मैं तुसा जरा वीडियो दसिए कि असा इसकी किस तरह पमाइश करने हैं जी रोनक पठवार है दोस्तों सर तकने पे एक जमीन जरा एक प्लाट है इसने कुछ पमाइशा लिखी असा यानी इसने एक साइड जी 55 फुट है और एक 60 और एक 72 और 46 हूँ इस फार्मूले की तुम याद रखना क्योंकि इसने एक साइड लंबी है और एक छोटी है और चारे साइडा मुख्तलिफ साइजा तुम नजर अच्छी असर हूँ असा इसकी इस फार्मूले के तहत इसने मरले कटने कि इसने जो कोई एक इंच भी जमीन असा नहीं बाहर असा नहीं पमाइश तू ना रही जाए चलो तुम जो अगर काम शुरू करिए अच्छा जी सारे तो पहले असं क्या कर सी जितने जिले लिखे ना 72 55 46 60 इन सारे की आप जमा कर याद रखे रौनक पठवार दोस्तों ये पमाइश बहुत एहतियात न करनी देखो 72 जमा 55 जमा 46 जमा 60 इसना जवाब आ गया असा को 233 फुट यानी वो रकम है या वह वैल्यू है जी इसने चौं पासों जमा की हूँ इसकी अगर तकने अगर क्या कलर करना असं क्या कर सी 233 की तकसीम कर सार पर चार पर तकसीम करने की बेसिक वजह यह है कि असा इस जमीन की एक मरबा शक्ल करना मरबा शक्ल करने असा की सबसे पहले इसने सारे जिले की जमा करी के तकसीम चार करना पैसी जो ही असा तकसीम चार किया तो असा जवाब आ गया 58.5 दोस्तों हूँ असा ने जी पमाइश निकली ना 58.5 इसकी असा जर असा इसे नी यानी 58.5 नल जी वैल्यू असा नहीं इन सारे जिले की तकसीम कर सार पर जी वैल्यू आसी उस वैल्यू की उस वैल्यू ने जर दे सी असा 58.5 की जर दे सवाब आसी 33.93 हूँ असा ने जी ए वैल्यू आ गई ना ये असा ने तमाम जमा हो सब कुछ पहुंची चुका हूँ असा क्या क्या कर सूँ जल्द इस रकम की असा कर सो72.5 पर रौनक पठवार दोस्तों ये चीज़ समझने की जरूरत है कि 272.5 असा कितों आता यह असा को पमाइश जी है सरकारी पमाइश है इसने मुख्तलिफ तरीके यानी किसी जगह 225 फुट ना मरबा चलना पाया एक मरला है बेसिकली एक मरला मरबा फुट है अगर तुम 225 नाल करसो तो इतने 225 लिख सो अगर 250 नाल करसो तो तुम इतने 250 लिख सो लेकिन माड़े को जिस जगह मैं इसलिए आबाद हाँ असा को जी जमीन है पमाइश चलनी पी 272.5 मरबा फुट ना एक मरला चलना पाया हूँ असा इसकी जी रकम असा को लाई थी उसकी असा 272.5 तकसीम किया तो असाने 12.46 मरले निकली है रौनक पठवार दोस्तों असा ने इस प्लाट की जी पमाइश निकली वह निकली 12.46 मरले यानी कि 12 या तकरीबन 12.5 मरले इस तरह असा ना एक जरा कम है वह सन खत्म हो चुका है एक पमाइश सिखाई दी हूँ असा तुम दूसरी पमाइश सिखा रौनक पठवार दोस्तों असा ने दूसरी पमाइश जी है काफ़ी मुश्किल है अक्सर ये प्लाट लोग तकी कह घबराई जाने कि किस तरह का प्लाट है इसकी पमाइश किस तरह करा सो तकने हो पे कि इसना त्रै कोने टोटल हूँ त्रै कोने वाले प्लाट की नापने से तो बहुत बड़ी मुश्किल है लेकिन इस मुश्किल ना हल सिर्फ इस वीडियो में है सो तकसो के असा इसकी किस तरह जमा करने हैं और अगर इसका काम किस तरह शुरू करने हैं सो तक जी इसने पहला जिला 45 फुट ना है दूसरा 70 फुट और 69 फुट ना जिला है ये सारिया जितनी पमाइशा ने फर्जी याद रखे इस तुम समझाने अपने प्लाट की जी पमाइश उसी उसकी इस फार्मूले ना लिख सो हूँ देखो मैं त्रै जिले की जमा करना पाया 45, 70 और 69 की जिला जमा किया 204 फुट यानी 204 फुट जी है असा नहीं पमाइश निकली त्रै नहीं
ਹੁਣ ਦੋਸਤੋ ਚਾਰ ਕਿਸੇ ਤਕਸੀਮ ਹੈ, ਚਾਰ ਤਰ੍ਹਾਂ ਕਰਨੇ ਪਏ ਕਿ ਅਸਾਂ ਇਸਦੇ ਕੀ ਮੁਰੱਬਾ ਕੱਢਣਾ, ਇਸ ਪਲਾਟ ਕੀ ਚਾਰ ਹਿੱਸਿਆਂ 'ਚ ਤਕਸੀਮ ਕਰਨਾ, ਚਾਰ ਇਸਨੇ ਬਾਰਡ ਦਿੱਖ 'ਚ ਬਣਾਉਣੇ, ਚਾਰ ਸੈੱਟਾਂ ਇਸਦੀਆਂ ਇੱਕ ਵੈਲਿਊ ਬਣਾਉਣੇ, ਅਤੇ ਅਸਾਂ ਕੀ ਇਹਨਾਂ 'ਚੋਂ ਕੀ ਜਮ੍ਹਾਂ ਕਰੀ ਕਿ ਤਕਸੀਮੇ ਚਾਰ ਕਰਸਾਂ ਅਤੇ 51 ਫੁੱਟ ਆ ਜਾਸੀ। 51 ਜਿਹੜਾ ਅਸਾਂ ਨੇ ਮੁਰੱਬਾ ਫੁੱਟ ਗਿਆ। ਹੁਣ ਅਸਾਂ 51 ਕੀ ਜ਼ਰਬ 51 ਨਾਲ ਦੇਣ ਲੱਗੇ ਹਾਂ। ਜਦੋਂ ਅਸਾਂ 51 ਕੀ ਜ਼ਰਬ 51 ਕੀਤਾ ਤਾਂ ਬਣੀ ਗਿਆ 26.01, ਯਾਨੀ 2601। ਹੁਣ 2601 ਤਕਸੀਮੇ ਉਹ ਹੈ ਜਿਹੜੀ ਮੈਂ ਤੁਸੀਂ ਪਹਿਲੇ ਵੀਡੀਓ ਵਿੱਚ ਦੱਸਿਆ ਕਿ 272.25 ਕੀਤਾ ਤਾਂ ਅਸਾਂ ਨੇ 9.55 ਆ ਗਿਆ। ਰੋਣਕੇ ਪਟਵਾ ਰਹੇ ਦੋਸਤੋ, ਇਸ ਪਲਾਟ ਕੀ ਨਾਪਣਾ ਬਹੁਤ ਹੀ ਮੁਸ਼ਕਲ ਹੈ, ਲੇਕਿਨ ਇਸ ਫਾਰਮੂਲੇ ਦੇ ਤਹਿਤ ਤੁਸੀਂ ਇਸਕੀ ਬਹੁਤ ਈਜ਼ੀ ਨਾਪੀ ਸਕਦੇ ਹੋ। ਸੋ ਤਾਂ ਕਿਹਾ ਕਿ ਅਸਾਂ ਇਸਕੀ 9.55 ਮਰਲੇ ਇਸਨੇ ਕੱਢੀ ਕਹਿੰਦੇ। ਹੁਣ ਮੈਂ ਸੋਚਾਂ ਕਿ ਤੀਸਰਾ ਹਿੱਸਾ ਦੱਸਣਾ। ਜੀ ਰੋਣਕੇ ਪਟਵਾ ਰਹੇ ਦੋਸਤੋ, ਅਸਾਂ ਨਾ ਤ੍ਰਿਆ ਜਿਹੜਾ ਪਲਾਟ ਹੈ ਉਹ ਅਸਾਂ ਨੇ ਦੂਸਰੇ ਔਰ ਪਹਿਲੇ ਪਲਾਟ ਤੋਂ ਬਹੁਤ ਮੁਸ਼ਕਲ ਹੈ, ਕਿਉਂਕਿ ਇਸਨੇ ਜ਼ਿਲ੍ਹੇ ਜਿਹੜੇ ਨੇ ਸਾਡੇ ਕੋਲ ਉਹ ਤਕਰੀਬਨ 5 ਜ਼ਿਲ੍ਹੇ ਨੇ, ਯਾਨੀ 1, 2, 3, 4, 5 ਕੋਨੇ ਵਾਲਾ ਪਲਾਟ ਹੈ। ਇੱਕ ਸਰ ਜ਼ਮੀਨ ਜਿਹੜਾ ਬੜੀ ਸਾਰੀ ਜ਼ਮੀਨ ਹੋਣੀ, ਯਾਨੀ ਅਗਰ ਕੁਝ ਕਨਾਲਾਂ ਚਲੀ ਜਾਣੀ ਤਾਂ ਇਹ ਤੁਸੀਂ ਤੱਕਣੇ ਹੋ ਸਕੋ ਕਿ ਤੁਹਾਡੀ ਜ਼ਮੀਨ ਇਸ ਤਰ੍ਹਾਂ ਨਹੀਂ ਵੀ ਅੱਛੀ ਨਹੀਂ। ਇਸਕੀ ਪਮਾਇਸ਼ ਕਰਨਾ ਵੀ ਉਸੇ ਤਰ੍ਹਾਂ ਮੁਸ਼ਕਲ ਹੈ, ਇਸ ਅਸਾਂ ਦੂਸਰੀ ਪਮਾਇਸ਼ ਕੀ ਕੀਤਾ, ਲੇਕਿਨ ਇਸ ਫਾਰਮੂਲੇ ਦੇ ਮੁਤਾਬਕ ਇਹ ਬਹੁਤ ਈਜ਼ੀ ਹੋ ਜਾ ਸੀ। ਸਮਝੋ ਕਿ ਅਸਾਂ ਕਿਆ ਕਰਸਾਂ, ਅਸਾਂ ਇਹਨਾਂ ਸਾਰੇ ਜ਼ਿਲ੍ਹਿਆਂ ਕੀ ਆਪਸ ਵਿੱਚ ਜਮ੍ਹਾਂ ਕਰਸਾਂ। ਜਿਹੜਾ ਅਸਾਂ ਜਵਾਬ ਅੱਛੀ 438, ਤਾਂ ਅਸਾਂ ਇਸ 438 ਕੀ ਤਕਸੀਮੇ ਚਾਰ ਕਰਸਾਂ। ਹੁਣ ਅਸਾਂ 5 ਜ਼ਿਲ੍ਹਿਆਂ ਕੀ ਚੋਂ ਤਕਸੀਮ ਕਰ ਦਿੱਤਾ, ਪਹਿਲੇ ਅਸਾਂ 3 ਜ਼ਿਲ੍ਹਿਆਂ ਕੀ ਚੋਂ ਖੜਿਆ ਸਾਂ, ਹੁਣ ਅਸਾਂ 5 ਕੀ ਵਾਪਸ ਚੋਂ ਫੜਾਉਣੇ ਆ। ਜਿਹੜਾ ਚੋਂ ਫੜਾਉਂਦਾ ਤਾਂ 109.5 ਅਸਾਂ ਨਾਲ ਜਿਹੜਾ ਮੁਰੱਬਾ ਸ਼ਕਲ 'ਚ ਆ ਗਿਆ। ਹੁਣ ਅਸਾਂ 109.5 ਕੀ ਜ਼ਰਬ ਉਸੇ ਨਾਲ ਹੀ ਦੇਸਾਂ ਜਿਹੜੀ ਵੈਲਿਊ ਅਸਾਂ ਨਹੀਂ ਆਈ, ਅਸਾਂ ਦਾ ਜਵਾਬ ਬਣਨਾ ਪਿਆ 11,990.25। ਹੁਣ 11,990.25 ਕਿ ਅਸਾਂ ਜਿਹੜਾ ਉਸ ਇੱਕ ਮਰਲਾ ਜਿਹੜਾ ਫੁੱਟਸ ਅਸਾਂ ਨਾਲ 272.25 ਇੱਕ ਮਰਲਾ, ਯਾਨੀ ਪੂਰਾ ਅਸਾਂ ਜਿਹੜੀ ਪਮਾਇਸ਼ ਇਸ ਨਹੀਂ ਵੀ, ਇਹ ਤੁਸਾਂ ਆਪਣੇ ਇਲਾਕੇ ਦੇ ਮੁਤਾਬਕ ਵੀ ਕਰਨਾ, ਯਾਨੀ ਅਸਾਂ ਕੋਲ 272.25 ਚੱਲਣਾ, ਲੇਕਿਨ ਅਕਸਰ ਮੈਂ ਤਾਂ ਕਿਹਾ ਕਿ ਸ਼ਹਿਰਾਂ ਵਿੱਚ 250 ਵੀ ਚੱਲਣਾ ਪਿਆ, ਔਰ ਹੁਣ ਤਾਂ 225 ਵੀ ਚੱਲਣਾ ਪਿਆ, ਲੇਕਿਨ ਅਸਾਂ ਕੋਲ ਕਿਉਂਕਿ ਜਦ 272.25 ਹੈ ਤਾਂ ਅਸਾਂ 272.25 ਕੀ ਇਸ ਨਾਲ ਜੇ ਤਕਸੀਮ ਕਰਨੇ ਪਏ ਤਾਂ ਅਸਾਂ ਨਾਲ ਨਿਕਲਣਾ ਪਿਆ 44.041। ਹੁਣ ਇਸ ਤਹਿਤ ਅਸਾਂ ਨੇ ਨਿਕਲੀ ਹੈ ਮਰਲੇ, ਇੱਥੋਂ ਅਸਾਂ ਫਾਰਮੂਲਾ ਮਜ਼ੀਦ ਅੱਗੇ ਜਿਹੜਾ ਨਾ ਉਹ ਪੇਚੀਦਾ ਹੋ ਗਿਆ, ਤਾਂ ਕੁਛ ਸਾਂ ਕਿ ਜਿਹੜਾ 44.041 ਪਮਾਇਸ਼ ਆਈ ਨਾ ਇਹ ਮਰਲਿਆਂ 'ਚ ਆਈ। ਮਰਲਿਆਂ ਕੀ ਕਨਾਲ 'ਚ ਖੜਨਾ ਤਾਂ ਬਹੁਤ ਈਜ਼ੀ ਹੈ, ਸੋ ਜਿਤਨੀ ਮਰਲਿਆਂ ਦੀ ਵੈਲਿਊ 'ਚ ਆ ਉਸਕੀ ਤਕਸੀਮੇ 20 ਕਰਨਾ, 20 ਇਸ ਖਾਤਰ ਕਿ ਇੱਕ ਕਨਾਲ ਦੇ ਅੰਦਰ ਉਸ ਨੇ 20 ਮਰਲੇ ਹੋਣੇ। ਜਿਹੜਾ ਅਸਾਂ ਉਹਨਾਂ ਮਰਲਿਆਂ ਕੀ ਤਕਸੀਮੇ 20 ਕੀਤਾ ਤਾਂ ਸਾਡਾ ਜਵਾਬ ਆ ਗਿਆ 2.20, ਯਾਨੀ ਕਿ 2.20 ਦਾ ਮਤਲਬ ਹੈ ਕਿ 2 ਕਨਾਲ ਤਕਰੀਬਨ ਥੋੜ੍ਹੀ ਜਿਹੀ ਅੱਪਰ ਜ਼ਮੀਨ ਜਿਹੜੀ ਹੈ ਸਾਨੂੰ 2 ਕਨਾਲ ਤੋਂ ਬਣ ਲਈ, ਇਹ ਜਿਹੜੀ ਇਹ ਪਲਾਟ ਹੈ ਸਾਨੂੰ 2 ਕਨਾਲ ਪਲੱਸ ਹੈ ਜੀ ਇਸ ਦੀ ਪਮਾਇਸ਼ ਦੇ ਮੁਤਾਬਕ। ਚਲੋ ਹੁਣ ਮੈਂ ਸੰਗੀ ਚੌਥੇ ਨਾਲ ਦੱਸਣਾ ਕਿ ਪਟਵਾ ਰਹੇ ਦੋਸਤੋ, ਅਸਾਂ ਇਹ ਚੌਥੀ ਪਮਾਇਸ਼ ਹੈ, ਚੌਥੇ ਪਲਾਟ ਨਹੀਂ, ਔਰ ਇਸਨੇ ਟਿਸ਼ੂ ਹੈ ਕਿ ਇਸਨਾ ਫਰੰਟ ਹੈ 10 ਫੁੱਟ ਨਾ, ਔਰ ਬਾਕੀ ਜ਼ਿਲ੍ਹੇ ਇਸਨੇ ਜਿਹੜੇ ਉਹ ਮੁਖਤਲਿਫ ਸਾਈਜ਼ਾਂ 'ਚ। ਇਹ ਪਲਾਟ ਅਕਸਰ ਤੁਸਾਂ ਦੇਖਣੇ ਹੋ ਕਿ ਸ਼ਹਿਰਾਂ ਵਿੱਚ ਲੋਕਾਂ ਦਾ ਇਸ਼ੂ ਹੋਣਾ ਕਿ ਜੀ ਫਰੰਟ ਅਸਾਂ ਨਾਲ ਥੋੜ੍ਹਾ ਹੈ, ਔਰ ਅਸਾਂ ਇਸਦੀ ਪਮਾਇਸ਼ ਕਿਸ ਤਰ੍ਹਾਂ ਕਰਾਂ, ਅਸਾਂ ਨੇ ਜਿਹੜੀ ਬੈਕ ਸਾਈਡ ਉਹ ਜ਼ਿਆਦਾ ਹੈ ਔਰ ਇਸਨੇ ਜਿਹੜੀਆਂ ਸਾਈਡ ਵਾਲੀਆਂ ਪਮਾਇਸ਼ਾਂ ਉਹ ਸੈਮ ਹਨ ਜਾਂ ਮੁਖਤਲਿਫ ਹਨ, ਜਿਸ ਤਰ੍ਹਾਂ ਵੀ ਹੋਇਆ ਇਸ ਨਾਲ ਵੀ ਉਹੀ ਫਾਰਮੂਲਾ ਇੱਥੇ ਅਪਲਾਈ ਹੋ ਸੀ। ਅਸਾਂ ਇਸਕੀ ਪਮਾਇਸ਼ ਕਰਨ ਤੁਹਾਨੂੰ ਦੱਸਣਾ ਕਿਸ ਤਰ੍ਹਾਂ ਹੋ ਸੀ। ਤਾਂ ਕੋਈ ਇੱਕ ਜ਼ਿਲ੍ਹਾ ਇਸਦਾ 10 ਫੁੱਟ ਹੈ, ਇੱਕ ਸਾਈਡ 80 ਹੈ, ਦੂਸਰੀ ਵੀ 80, ਔਰ ਜਿਹੜਾ ਇਸਦੀ ਬੈਕ ਸਾਈਡ ਹੈ 130 ਫੁੱਟ ਹੈ। ਹੁਣ ਅਸਾਂ ਇਹਨਾਂ ਤਮਾਮ ਜ਼ਿਲ੍ਹਾ ਕੀ ਜਮ੍ਹਾਂ ਕਰਸਾਂ, ਜਵਾਬ ਅਸਾਂ 300 ਆ ਗਿਆ, 300 ਕੀ ਤਕਸੀਮ 4 ਕਰਸਾਂ, ਅਸਾਂ ਜਵਾਬ 75 ਸੀ, ਔਰ 75 ਕੀ 75 ਨਾਲ ਜ਼ਰਬ ਦੇ ਸਾਂ ਤਾਂ ਅਸਾਂ ਦਾ ਜਵਾਬ ਆ ਗਿਆ ਸੀ ਜੀ 5,650। 5,650 ਕੀ ਤਕਸੀਮੇ 272.25 ਨਾਲ ਕਰਸਾਂ ਤਾਂ ਅਸਾਂ ਨੇ 20.61 ਮਰਲੇ ਨਿਕਲੀ ਸਰ। ਜਿਸ ਤਰ੍ਹਾਂ ਤੁਹਾਨੂੰ ਪਿੱਛੇ ਫਾਰਮੂਲਾ ਸਿਖਾਇਆ ਸੈਮ ਫਾਰਮੂਲੇ ਦੇ ਮੁਤਾਬਕ ਇੱਥੇ ਤੁਹਾਨੂੰ 20.61 ਮਰਲੇ ਨਿਕਲ ਸਨ। ਹੁਣ ਕਿਉਂਕਿ ਅਸਾਂ ਮਰਲਿਆਂ ਕੀ ਕਨਾਲਾਂ 'ਚ ਸ਼ਿਫਟ ਕਰਨਾ, ਉਸਨੇ ਦੱਸਾਂ ਕਿ ਜਿਹੜਾ 20.61 ਹੈ ਉਸਕੀ ਤਕਸੀਮੇ 20, ਅਸੀਂ ਦੱਸੀ ਚੁੱਕੇ ਹਾਂ ਕਿ 20 ਅਸਾਂ ਕਿਉਂ ਕਰਨੇ ਪਏ, ਕਿਉਂਕਿ ਇੱਕ ਕਨਾਲ ਅੰਦਰ 20 ਮਰਲੇ ਹੋਣੇ। ਅਤੇ ਜਿਹੜਾ ਅਸਾਂ ਇਸਕੀ ਤਕਸੀਮ ਕਰਸਾਂ ਇਹਨਾਂ ਮਰਲਿਆਂ ਕੀ ਕਨਾਲਾਂ ਪਰ, ਤਾਂ ਤੁਸਾਂ ਨੇ ਜਵਾਬ ਬੱਚੀ ਜੀ 1.0305। ਇਹ ਸਾਨੂੰ ਇੱਕ ਕਨਾਲ ਤੋਂ ਕੁਝ ਥੋੜ੍ਹੀ ਜਿਹੀ ਉੱਪਰ ਜ਼ਮੀਨ ਬਣਨੀ ਪਈ। ਰੋਣਕੇ ਪਟਵਾ ਰਹੇ ਦੋਸਤੋ, ਮੈਂ ਪੂਰੀ ਉਮੀਦ ਕਰਨਾ ਕਿ ਤੁਸਾਂ ਕਿ ਸਾਨੂੰ ਵੀਡੀਓ ਜਿਹੜੀ ਹੈ ਉਹ ਪਸੰਦ ਆਈ ਹੋ ਸੀ, ਔਰ ਇਨਸ਼ਾਅੱਲਾ ਤੁਸਾਂ ਕਿ ਨੈਕਸਟ ਵੀ ਜਿਹੜਾ ਅਸਾਂ ਇਸ ਤਰ੍ਹਾਂ ਦੀ ਮਾਲੂਮਾਤੀ ਵੀਡੀਓ ਦੇਣੇ ਰਹੇ ਸਾਂ। ਹੁਣ ਤੁਸਾਂ ਕਿ ਆਪਣੇ ਮੇਜ਼ਬਾਨ ਉਸਮਾਨ ਅਲੀਸ਼ਾ ਕੀ ਆਪਣੇ ਯੂਟਿਊਬ ਚੈਨਲ ਰੋਣਕੇ ਪਟਵਾਰ ਨੂੰ ਇਜਾਜ਼ਤ ਦੇਣੀ ਪੈਸੀ। ਮਿਲਸਾਂ ਜੀ ਬਹੁਤ ਜਲਦੀ ਇੱਕ ਨਵੀਂ ਵੀਡੀਓ ਨਾਲ। ਅੱਲਾ ਹਾਫਿਜ਼।